सत श्री अकाल जी। नेचर पार्क मोगा च एक बंदा बैठा होंदा सी इत्थे रोज़, काफ़ी बेचारा गरीब लगदा घरों, ते अज वो पता नहीं क्यों झाड़ियां च लुक के बैठा होया। उन्होंने जाके उसदा हाल चाल पुछदे भी की गल, उत्थे क्यों बैठा। रोज़ ऐसे इधर बैठा होंदा पार्क के अंदर। हाँ, बैक साइड आ पार्क की, इधर बैठा होंदा रोज़। अज वो जिथे लाइनां हैगियां, गड्डी खड़दी आ माल गड्डी, वो कोले जे बैठा होया। जाके पुछदे उन्होंने। और बैठा सामने। सत श्री अकाल बाबा जी, सत श्री अकाल। उत्थे तुसीं बहिंदे हुंदे सी, उत्थों कदों भजाता है? इत्थे उत्थे पार्क च क्यों नहीं बहन दिंदे? तुहाडा घर कित्थे आ? हैं? यूपी च? अच्छा, तो यहाँ पे फिर कैसे काम के लिए? क्या काम करते हो? वेले रहते हो? अच्छा, तो यहाँ पे कोई घर नहीं है? तो फिर कहाँ पे रहते हो? मार्केट तक सो जाते हो। ये मेन बाजार में सो जाते हो? तो सुबह पार्क में बैठते हो? हाँ, बैठ भी जाते और नहीं जाता कहाँ। तो अभी वो पुलिस वाले बोले कि यहाँ पे नहीं बैठना। बोल देता सीधा, कल वो कहता भाई जी इतने नहीं बैठने सैर करने वाले आए थे। अच्छा, और कोई गल नहीं। तो तुम कौन सा कुछ कहते थे सैर करने वालों को? नहीं, चलो कोई गल नहीं, माल लेने भी गई थी। नहीं, वो तो तुम्हारी बात ठीक है। तो तुम्हारा वो ये झोला भी चेक कर रहे थे कि इसमें क्या है क्या नहीं कपड़े ये बाबू जी हैं? कपड़े सी। तो वो कुछ और ही समझ रहे हैं आपको। उनको डर है कि पता नहीं झोले में क्या होगा, है ना। तो मैं आपकी जैसे वीडियो बना रहा हूँ, तो मैं जैसे लोगों को दिखाऊंगा कि यहाँ पे क्या होता है। लोग नहीं, आप लोग ठीक है, एक बार अपना झोला दिखा दोगे इसमें वीडियो में? कोई बात दिक्कत? कपड़े हाँ, कपड़े ही है। हमने कौन सा ये चद्दर है। अच्छा, बस ये दो चीज़ें हैं। तो ये तुम ऊपर लेके सोते होगे रात को, है ना। तो तुम वैसे काफ़ी, मैं देख रहा हूँ काफ़ी महीनों से वहाँ पे बैठते हो, है ना। आज से नहीं बैठे हो। उन्होंने तुम्हें आज देखा होगा तो वो तुम्हें ऐसे भगा रहे हैं ना। नहीं भगाया नहीं, वो कहते भाई इतने ही बैठा हो। वो बोल रहे थे ना कि अगर यहाँ पे आगे से दोबारा दिखे तो जेल में ले जाएंगे। बोल रहे थे ना कि आगे से यहाँ पे दोबारा दिखे तुम्हें। बोल रहे ज़्यादा ही नहीं। तो फिर काम वगैरह नहीं करते तो फिर रोटी वैसे कहाँ से खाते हो? ये सामने गुरुद्वारा में से? अच्छा, तो अगर जैसे फिर नहाना कहाँ पे होता है? नहाते नहीं हो? तो तुम्हारे ये गर्मियों में भी इतने मोटे कपड़े पहने होते थे, कोई मतलब? कल को मैं अगर आपको कपड़े ला के दूँ तो आप रख लोगे? नहीं, क्यों रहने दो? नहीं, मैं ला दूंगा आपको कपड़े। नहीं। आपके काम आएंगे। आगे सर्दी आ रही है तो ये कपड़े ही आपके पास हैं? सर्दी वाले गर्मी वाले दोनों ला दूंगा। आपके परिवार कहाँ पे रहता है? यूपी में? तो वहाँ पे कब जाते नहीं हो कभी? कोई नहीं है, किले ही है। तो कल्ले हो? परिवार कहाँ पे है? कहाँ गया? परिवार शादी नहीं हुआ? तो माँ बाप भी है नहीं है? तो यहाँ पे अकेले रहते हो? अकेले रहते। तो कोई मतलब यहाँ पे सोचा नहीं कभी काम करने का, या शुरू से ऐसे ही यहाँ पे कोई काम नहीं किया शुरू से यहाँ पे?
बाजार में कहाँ पे सोते हो? और यार मार्केट की भी जाते थे। मार्केट में कहाँ पे? वो जो मिठाइयाँ वाली दुकान है वहाँ? हाँ तो यार अभी तुम वहाँ पे बैठे होते थे, तुम कुछ कहते नहीं थे हो किसी को भी? मैंने देखा है आपको कई बार। चलो छड़ दो, आ तक की लहरा गहरा पुलिस वाले की गलबात नहीं थी यार, चल रही। नहीं वो तो तुम्हारी बात ठीक है, लेकिन तुम्हारा जब उन्होंने बैग ही देख लिया कि इसमें सिर्फ कंबल है, तो फिर तो ऐसा नहीं करना चाहिए ना उनको। चलो की लहरा गहरा। कल को मैं दोबारा फिर से आऊँगा, आपको कपड़े ला के दूंगा, रख लोगे ना? नहीं ला लगा था अभी लूट नहीं रहा था सब लोग, लगा ही यानी कितने रखे हैं गाँव अभी चला बैग भी ला दूंगा नया। नहीं लगी हमारा कोई गल नहीं, इतनी परेशानी नहीं होता। जूते चाहिए? जूते नहीं अभी नहीं चाहिए कुछ कहा था, अभी तो मर्जी है तुम्हारी। नहीं मुझे तो ये है आगे सर्दी आ रही है तो आगे सर्दी आऊँगी तो देखी जाऊँगी, बहुत धान का। हाँ मैं दान नहीं कर रहा हूँ, मैं कौन होता हूँ दान करने वाला? वो तो रब ने भेजा आपके लिए कुछ, तो मैं आपके पास चला आया, तो मैंने सोचा कि चलो अगर बाबा जी की मेहर से जितना मैं कर सकता हूँ उतना तो कर ही सकता हूँ ना। आपका नाम क्या है? श्रीपाल। उम्र कितनी है? उम्र मेरू नहीं पता भैया, मैं अभी गाँव का नहीं पता। तो यहाँ फिर सुबह कितने बजे से कितने बजे तक बैठे होते हो यहाँ पे? बहुत से चला जाए इतनी 8 बजे 8:30 बजे चला जाना होता है। चले जाते हो? आते कितने वो यहाँ पे? सवेरे 6 बजे करीब आते हैं। अच्छा, वहाँ से जहाँ सो के उठ के आते हो 6 बजे, फिर यहाँ पे आ जाते हो? तो जैसे वो बाथरूम वगैरह जाना होता है तो फिर गुरुद्वारे में ही जाते हो? हाँ उधर करते। गुरुद्वारे वाले तो नहीं रोकते आपको अंदर आने से? चलो ठीक है जी, शुक्रिया। ਇਹ ਬੰਦਾ ਸੀਗਾ ਜੀ, ਉਹ ਵਿਚਾਰਾ ਕਿਸੇ ਨੂੰ ਕੁਝ ਨਹੀਂ ਕਹਿੰਦਾ, ਉੱਥੇ ਬੈਠਾ ਹੁੰਦਾ ਇਹ, ਤੇ ਉੱਥੋਂ ਭਜਾ ਦਿੱਤਾ ਇਹਨੂੰ। ਪੁਲਿਸ ਵਾਲੇ ਕਹਿੰਦੇ ਕਿ ਇਹ ਪਾਰਕ ਬੈਠਣ ਵਾਸਤੇ ਨਹੀਂ ਹੁੰਦੀ, ਕਿ ਇੱਥੇ ਸੈਰ ਕਰਨ ਵਾਸਤੇ ਹੁੰਦੀ ਹੈ, ਤੇ ਤੂੰ ਅੱਜ ਤੋਂ ਬਾਅਦ ਇੱਥੇ ਬੈਠਾ ਦੇਖਿਆ ਤੇ ਤੈਨੂੰ ਜੇਲ੍ਹ 'ਚ ਸਿੱਟ ਦਾਂਗੇ, ਥਾਣੇ ਲੈ ਜਾਵਾਂਗੇ ਘੜੀਸ ਕੇ। ਉਹ ਵਿਚਾਰਾ ਡਰ ਕੇ ਉਸੇ ਟਾਈਮ ਉੱਥੋਂ ਉੱਧਰ ਆ ਗਿਆ, ਤੇ ਹੁਣ ਉਹ ਬੋਲਦਾ ਵੀ ਨਹੀਂ ਕੁਛ, ਉਹਨੂੰ ਡਰ ਲੱਗਦਾ ਕਿ ਪੁਲਿਸ ਵਾਲੇ ਮੈਨੂੰ ਮਾਰਨਗੇ ਜੇ ਮੈਂ ਉਹਨਾਂ ਦੇ ਖਿਲਾਫ ਕੁਝ ਬੋਲੂੰਗਾ। ਪਰ ਇੱਦਾਂ ਨਹੀਂ ਹੁੰਦਾ ਯਾਰ, ਤੁਸੀਂ ਮਾੜੇ ਬੰਦੇ ਨਾਲ ਇੰਨਾ ਧੱਕਾ ਨਹੀਂ ਕਰ ਸਕਦੇ। ਕਿਉਂ? ਉਹਦੇ ਹਾਲਾਤ ਇਹੋ ਜਿਹੇ ਬਣ ਚੁੱਕੇ ਆ ਕਿ ਤੁਸੀਂ ਉਹਨੂੰ ਕੁਝ ਵੀ ਬੋਲ ਲਓਗੇ। ਇਹੀ ਕੋਈ ਇੱਥੇ ਚੰਗੇ ਕੱਪੜੇ ਪਾ ਕੇ ਬੈਠਾ ਹੁੰਦਾ ਪਾਰਕ 'ਚ, ਯਾਰ ਇੱਥੇ ਬਥੇਰੇ ਲੋਕ ਬੈਠੇ, ਮੈਂ ਤੁਹਾਨੂੰ ਹੁਣੇ ਦਿਖਾਉਣਾ, ਜਿਹੜੇ ਉਹ ਕਹਿੰਦੇ ਨੇ ਪਾਰਕ 'ਚ ਬੈਠਣ ਨੂੰ ਨਹੀਂ ਹੁੰਦਾ, ਇੱਥੇ ਸਿਰਫ ਸੈਰ ਕਰਨ ਨੂੰ ਹੁੰਦਾ। ਮੈਂ ਤੁਹਾਨੂੰ ਬੈਠੇ ਵੀ ਦਿਖਾਉਣਾ, ਪਰ ਫਰਕ ਕੀ ਆ, ਉਹਨਾਂ ਦੇ ਚੰਗੇ ਕੱਪੜੇ ਪਾਏ ਆ, ਉੱਥੋਂ ਪਤਾ ਲੱਗ ਜਾਂਦਾ ਵੀ ਇਹ ਭਾਈ ਚੰਗੇ ਘਰੋਂ ਆ, ਉਹਨਾਂ ਨੂੰ ਆਪਾਂ ਕੁਝ ਕਹਿ ਨਹੀਂ ਸਕਦੇ। ਇਹਦਾ ਵਿਚਾਰੇ ਦੇ ਹਾਲਾਤ ਉਹੋ ਜਿਹੇ ਬਣੇ ਹੋਏ ਆ, ਤੇ ਆਪਾਂ ਇੱਥੇ ਰੋਬ ਜਮਾ ਲੈਂਦੇ ਆ ਕਿ ਬਾਈ ਹਾਂ ਤੂੰ ਇੱਥੇ ਬੈਠਾ ਕਿਵੇਂ ਆ। ਕੁਛ ਨਹੀਂ ਉਹਦੇ ਝੋਲੇ 'ਚ, ਇੱਕ ਕੰਬਲ ਕੋਲੇ ਲਈ ਬੈਠਾ, ਇਹ ਕੁੱਤੇ ਲੈਣ ਨੂੰ ਆ, ਸੜਕਾਂ 'ਤੇ ਸੌਂਦਾ, ਸਾਰਾ ਦਿਨ ਸੜਕਾਂ 'ਤੇ ਰਹਿੰਦਾ। ਔਰ ਇਹ ਕੋਈ ਅੱਜ ਦਾ ਨਹੀਂ ਇੱਥੇ ਬਹਿੰਦਾ, ਤੇ ਬਹੁਤ ਮਹੀਨਿਆਂ ਤੋਂ ਇੱਥੇ ਬਹਿੰਦਾ, ਪਰ ਇਹਨੂੰ ਇੱਥੋਂ ਹੁਣ ਭਜਾ ਦਿੱਤਾ ਗਿਆ। ਵਿਚਾਰਾ ਸਵੇਰੇ ਇੱਥੇ ਬੈਂਚ 'ਤੇ ਕਾਰਨਰ ਜਿਹਦੇ ਸਾਈਡ 'ਤੇ ਹੋ ਕੇ ਬੈਠਾ ਹੁੰਦਾ ਸੀ। ਬਹੁਤ ਲੋਕ ਤਾਂ ਇਹਨੂੰ ਜਾਣਨ ਵੀ ਲੱਗ ਗਏ ਸੀ, ਬਹੁਤ ਲੋਕ ਇਹਨੂੰ ਬੁਲਾਉਂਦੇ ਵੀ ਹੁੰਦੇ ਸੀ ਕੀ ਹਾਲ ਹੈ ਕਹਿ ਕੇ। ਪਰ ਗੱਲ ਉਹੀ ਆ ਨਾ, ਗਰੀਬ ਆ, ਗਰੀਬ ਤੇ ਫਿਰ ਸਾਰੇ ਹੀ ਆਪਦਾ ਰੋਜ਼ ਮੰਨਦੇ ਆ, ਕੋਈ ਅਮੀਰ ਤੇ ਨਹੀਂ ਜਮਾ ਕੇ ਰਾਜੀ। ਪਤਾ ਹੈ ਕਿ ਉਹਨੇ ਗਾਉਂ ਐਕਸ਼ਨ ਲੈ ਲੈਣਾ। ਹੁਣ ਆਹ ਦੇਖੋ, ਆਹ ਬੰਦਾ ਬੈਠਾ ਯੋਗਾ ਕਰ ਰਿਹਾ, ਠੀਕ ਆ, ਇੱਧਰ ਵੀ ਬੈਠਾ, ਉਹ ਸਾਹਮਣੇ ਵੀ ਕਿੰਨੇ ਬੈਠੇ ਆ, ਹਲੋ ਦੇਖੋ। ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਉਣਾ, ਫਿਰ ਦੱਸਿਓ ਮੈਨੂੰ ਕਿ ਇਹ ਪਾਰਕ ਇੱਥੇ ਇਹ ਬਾਕੀ ਲੋਕ ਕਿਉਂ ਬੈਠੇ ਆ, ਫਿਰ ਉਹਨਾਂ ਨੂੰ ਵੀ ਭਜਾਓ, ਉਹਨੂੰ ਇਕੱਲੇ ਨੂੰ ਕਿਉਂ ਭਜਾਇਆ। ਹਲੋ ਆ ਕਿਉਂ ਬੈਠੇ ਆ? ਆ ਸਾਹਮਣੇ ਬੰਦਾ ਬੈਠਾ, ਹਲੋ ਉਹ ਦਰਖਤ ਕੋਲੇ ਪਿੱਛੇ ਬੰਦਾ ਬੈਠਾ, ਫਿਰ ਇਹਨਾਂ ਨੂੰ ਕਿਉਂ ਨਹੀਂ ਭਜਾਇਆ ਜਾਂਦਾ? ਗੱਲ ਉੱਥੇ ਆ ਜਾਂਦੀ ਕਿ ਹਾਂ ਬਸ ਉਹਦੇ ਹਾਲਾਤ ਇਹੋ ਜਿਹੇ, ਵਿਚਾਰਾ ਕੁਛ ਅੱਗੋਂ ਬੋਲ ਨਹੀਂ ਸਕਦਾ, ਕੋਈ ਉਹਦੀ ਬੈਕ ਸਪੋਰਟ ਨਹੀਂ, ਕੋਈ ਕੁਛ ਨਹੀਂ, ਅਗਲਾ ਚੁੱਪ ਕਰਕੇ ਉੱਠ ਕੇ ਚਲਾ ਗਿਆ। ਉਹ ਹੁਣ ਝਾੜੀਆਂ 'ਚ ਪਰੇ ਲੋਕੇ ਬੈਠਾ ਹੁੰਦਾ ਕਿ ਮੈਨੂੰ ਪੁਲਿਸ ਵਾਲੇ ਵੇਖਣ ਵੀ ਨਾ ਉੱਥੇ।
ਮੰਨਿਆ ਪੁਲਿਸ ਵਾਲਿਆਂ ਦੀ ਡਿਊਟੀ ਆ, ਉਹਨਾਂ ਨੂੰ ਡਰ ਹੈ ਕਿ ਦੀਵਾਲੀ ਆ ਰਹੀ ਆ, ਹੈ ਨਾ। ਉਹਨਾਂ ਨੇ ਬੋਲਿਆ ਵੀ ਇਹ ਦੀਵਾਲੀ ਆ ਰਹੀ ਆ, ਕੱਲ੍ਹ ਨੂੰ ਇਹੋ ਜਿਹੇ ਬੰਦੇ ਦਾ ਪਤਾ ਨਹੀਂ ਹੁੰਦਾ ਕਦੋਂ ਝੋਲੇ 'ਚੋਂ ਕੀ ਕੱਢ ਲਵੇ, ਇੱਥੇ ਲੋਕਾਂ ਨੂੰ ਨੁਕਸਾਨ ਹੋ ਜੇ। ਥੋੜ੍ਹੀ ਡਿਊਟੀ ਆ, ਮੈਂ ਮੰਨਦਾ ਇਸ ਗੱਲ ਨੂੰ, ਪਰ ਯਾਰ ਅਗਰ ਉਹਨੇ ਕੁਛ ਕਰਨਾ ਹੁੰਦਾ, ਦੁਸ਼ਹਿਰਾ ਵੀ ਲੰਘਿਆ, ਹੋਰ ਵੀ ਤਿਉਹਾਰ ਲੰਘੇ, ਉਹ ਕਿੰਨੇ ਮਹੀਨਿਆਂ ਤੋਂ ਇੱਥੇ ਬੈਠਾ, ਜੇ ਉਹਨੇ ਕਰਨਾ ਹੁੰਦਾ ਉਹਨੇ ਉਦੋਂ ਹੀ ਕਰ ਦੇਣਾ ਸੀ। ਉਹ ਤਾਂ ਪਹਿਲਾਂ ਹੀ ਹਾਲਾਤਾਂ ਤੋਂ ਮਾਰਿਆ ਹੋਇਆ, ਉਹਦੇ ਕੋਲ ਪਾਉਣ ਨੂੰ ਤਾਂ ਕੱਪੜੇ ਹੈ ਨਹੀਂ, ਪਾਉਣ ਨੂੰ ਉਹਦੇ ਕੋਲ ਚੱਪਲ ਹੈ ਨਹੀਂ, ਅਤੇ ਉਹਨੇ ਕੀ ਇੱਥੇ ਬੰਬ ਲੈ ਕੇ ਆਉਣੇ ਆ ਝੋਲੇ 'ਚ ਪਾ ਕੇ। ਪੁਲਿਸ ਵਾਲਿਆਂ ਦੀ ਜੱਜਮੈਂਟ ਤਾਂ ਵੈਸੇ ਹੀ ਆਪਣੇ ਨਾਲੋਂ ਜ਼ਿਆਦਾ ਹੁੰਦੀ ਆ, ਉਹਨਾਂ ਨੂੰ ਤਾਂ ਜ਼ਿਆਦਾ ਪਤਾ ਹੁੰਦਾ ਅਤੇ ਆਪਣੇ ਨਾਲੋਂ, ਅਤੇ ਉਹ ਕਿਵੇਂ ਇਸ ਗੱਲ ਤੋਂ ਧੋਖਾ ਖਾ ਜਾਂਦੇ ਕਿ ਨਹੀਂ ਬਈ ਇਹ ਬੰਦਾ ਇਹੋ ਇੰਨੇ ਜੋਗਾ ਹੈ ਨਹੀਂ। ਖੈਰ ਤੁਸੀਂ ਦੱਸਿਓ ਜੀ ਕਮੈਂਟ ਕਰਕੇ, ਜੇ ਮੈਂ ਕੁਝ ਗਲਤ ਕਿਹਾ ਹੋਵੇ ਤਾਂ ਉਹਦੇ ਲਈ ਮਾਫੀ। ਅਤੇ ਮੈਂ ਵੀਡੀਓ ਬਣਾਉਣੀ ਨਹੀਂ ਚਾਹੁੰਦਾ ਸੀ, ਮੈਨੂੰ ਇਹੀ ਡਰ ਹੈ ਕਿ ਪੁਲਿਸ ਵਾਲੇ ਕੱਲ੍ਹ ਨੂੰ ਉਸ ਬੰਦੇ 'ਤੇ ਕੋਈ ਐਕਸ਼ਨ ਨਾ ਲੈਣ, ਕਿਉਂਕਿ ਅਗਰ ਇਹ ਵੀਡੀਓ ਕੱਲ੍ਹ ਨੂੰ ਦੇਖਦੇ ਆ ਪੁਲਿਸ ਵਾਲੇ, ਅਤੇ ਉਹਨਾਂ ਨੂੰ ਇਹ ਨਾ ਹੋਵੇ ਕਿ ਵੀ ਹਾਂ ਉਹ ਬੰਦੇ ਨੇ ਸਾਡੇ ਖਿਲਾਫ ਕੁਝ ਬੋਲਿਆ। ਵੈਸੇ ਤਾਂ ਉਹਨੇ ਪੁਲਿਸ ਵਾਲਿਆਂ ਬਾਰੇ ਕੁਛ ਵੀ ਨਹੀਂ ਬੋਲਿਆ, ਉਹ ਕਹਿੰਦਾ ਪੁਲਿਸ ਵਾਲਿਆਂ ਦੀ ਗੱਲ ਮੰਨ ਲੈਣੀ ਚਾਹੀਦੀ ਆ, ਅਤੇ ਮੈਂ ਉੱਥੋਂ ਉੱਠ ਕੇ ਚਲਾ ਗਿਆ, ਮੈਨੂੰ ਕੋਈ ਫਰਕ ਨਹੀਂ ਹੈ। ਪਰ ਫਿਰ ਵੀ ਇੱਕ ਇਨਸਾਨੀਅਤ ਦੇ ਨਾਂ 'ਤੇ ਦੁੱਖ ਹੁੰਦਾ ਦੇਖ ਕੇ ਯਾਰ, ਕਿ ਆਪਾਂ ਉਹਨੂੰ ਭਜਾਇਆ, ਬਾਕੀ ਕਿਉਂ ਬੈਠੇ ਆ, ਫਿਰ ਉਹਨਾਂ ਨੂੰ ਵੀ ਭਜਾਓ। ਜੇ ਤੁਸੀਂ ਕਹਿੰਦੇ ਹੋ ਕਿ ਇੱਥੇ ਸਿਰਫ ਸੈਰ ਕਰਨ ਲਈ ਆਉਣਾ ਚਾਹੀਦੇ, ਲੋਕ ਬੈਠਣ ਨੂੰ ਨਹੀਂ ਆਉਣੇ ਚਾਹੀਦੇ, ਫਿਰ ਉਹਨੂੰ ਕਿਉਂ ਭਜਾਇਆ, ਹੈ ਨਾ। ਇਸ ਚੀਜ਼ ਦਾ ਦੁੱਖ ਜਿਹਾ ਸੀਗਾ, ਅਤੇ ਮੈਂ ਉਹਦੀ ਵੀਡੀਓ ਬਣਾਈ। ਮੈਨੂੰ ਡਰ ਵੀ ਸੀਗਾ ਕਿ ਉਹਦੇ 'ਤੇ ਕੋਈ ਐਕਸ਼ਨ ਨਾ ਹੋਵੇ, ਕਿ ਕੱਲ੍ਹ ਨੂੰ ਲੋਕ ਕਹਿਣ ਕਿ ਵੀ ਹਾਂ ਵੀ ਤੂੰ ਬੰਦਾ ਕਟਵਾਤਾ ਵੀਡੀਓ ਬਣਾ ਕੇ। ਮੇਰਾ ਇੱਦਾਂ ਦੀ ਕੋਈ ਚਿੱਤ ਖਿਆਲ 'ਚ ਵੀ ਨਹੀਂ ਆ, ਮੈਂ ਤਾਂ ਉਹਦੀ ਇੱਕ ਮਦਦ ਕਰਨੀ ਚਾਹੁੰਦਾ ਵਾਂ। ਉਹਦੇ ਕੋਲ ਵਿਚਾਰੇ ਕੋਲ ਕੱਪੜੇ ਵੀ ਹੈ ਨਹੀਂ, ਮੈਂ ਉਹਨੂੰ ਪੁੱਛਿਆ ਤੈਨੂੰ ਕੱਪੜੇ ਲਿਆ ਦੇਵਾਂ, ਪਾ ਲਏਗਾ? ਉਹ ਕਹਿੰਦਾ ਨਹੀਂ ਜੀ ਮੈਨੂੰ ਨਹੀਂ ਚਾਹੀਦੇ। ਮੈਂ ਕਿਹਾ ਸਰਦੀ ਆ ਰਹੀ ਆ, ਵੀ ਗਾਂ ਵੀ ਤੇਰੇ ਕੋਲ ਇੱਕੋ ਹੀ ਕੱਪੜੇ ਆ, ਅਤੇ ਤੈਨੂੰ ਮੈਂ ਹੋਰ ਲਿਆ ਦਿੰਦਾ। ਗਰਮੀ 'ਚ ਵੀ ਇੰਨੇ ਮੋਟੇ ਹੀ ਕੱਪੜੇ ਪਾਏ ਹੁੰਦੇ ਆ, ਆ ਬਲੇਜ਼ਰ ਇੰਨਾ ਮੋਟਾ ਪਾਇਆ ਹੋਇਆ ਕਿਸੇ ਨੇ ਦਿੱਤਾ ਹੋਊਗਾ, ਅਤੇ ਐਂ ਹੀ ਚੱਪਲਾਂ 'ਚ ਹੁੰਦਾ, ਇਹ ਸਰਦੀ ਹੋਵੇ ਗਰਮੀ ਹੋਵੇ ਆਹੀ ਕੱਪੜੇ ਪਾਏ ਹੁੰਦੇ ਆ ਇਹਦੇ। ਨਹਾਉਂਦਾ ਵੀ ਨਹੀਂ ਉਹ, ਜੋ ਮੈਂ ਕੋਲੇ ਬੈਠਾ ਮੈਨੂੰ ਪਤਾ ਉਹਦੇ ਕੋਲ ਕਿੰਨੀ ਸਮੈਲ ਆ ਰਹੀ ਸੀ, ਪਰ ਕੀ ਕਰੀਏ, ਉਹਦਾ ਕੋਈ ਹਾਲ ਨਹੀਂ ਪੁੱਛਦਾ, ਕਿਸੇ ਨੇ ਉਹਦੇ ਕੋਲ ਜਾ ਕੇ ਬਹਿਣਾ ਨਹੀਂ, ਕਿਸੇ ਨੇ ਉਹਦਾ ਦੁੱਖ ਨਹੀਂ ਪੁੱਛਣਾ ਵੀ ਕਿਉਂ ਤੂੰ ਇੱਥੇ ਬੈਠਾ ਆ, ਕੀ ਗੱਲ ਆ। ਮੈਂ ਪੁੱਛਿਆ, ਉਹਨੇ ਮੈਨੂੰ ਦੱਸਿਆ ਕਿ ਮੇਰਾ ਪਰਿਵਾਰ ਹੈ ਨਹੀਂ, ਮੇਰਾ ਵਿਆਹ ਨਹੀਂ ਹੋਇਆ ਸੀ, ਅਤੇ ਮੇਰੇ ਮਾਂ ਬਾਪ ਵੀ ਹੈ ਨਹੀਂ, ਮੈਂ ਇਕੱਲਾ ਰਹਿੰਦਾ। ਵੈਸੇ ਯੂਪੀ ਦਾ, ਮੈਂ ਇੱਥੇ ਹੀ ਰਹਿੰਦਾ, ਕੋਈ ਕੰਮ ਨਹੀਂ ਕਰਦਾ, ਅਤੇ ਮੈਂ ਇੱਥੇ ਸੜਕਾਂ 'ਤੇ ਹੀ ਸੌਂਦਾ, ਅਤੇ ਗੁਰਦੁਆਰੇ ਮੈਂ ਰੋਟੀ ਖਾਂਦਾ। ਅਤੇ ਬਾਕੀ ਤੁਸੀਂ ਦੇਖ ਲਿਓ ਜੀ, ਤੁਸੀਂ ਜ਼ਿਆਦਾ ਸਿਆਣੇ ਹੋ, ਜੇ ਮੈਂ ਕੁਝ ਗਲਤ ਕਿਹਾ ਹੋਵੇ ਤਾਂ ਉਹਦੇ ਲਈ ਮਾਫੀ। ਪਰ ਮੇਰਾ ਅੰਦਰੋਂ ਦਿਲ ਨਹੀਂ ਮੰਨਿਆ ਕਿ ਯਾਰ ਉਹਦੇ ਨਾਲ ਧੱਕਾ ਹੋਇਆ, ਉਹਦੇ ਨਾਲ ਇੰਨਾ ਧੱਕਾ ਨਹੀਂ ਕਰਨਾ ਚਾਹੀਦਾ ਪੁਲਿਸ ਵਾਲਿਆਂ ਨੂੰ ਤਾਂ ਖਾਸ ਤੌਰ 'ਤੇ। ਆਮ ਬੰਦੇ ਤਾਂ ਚਲੋ ਆਪਾਂ ਸਮਝਾ ਵੀ ਸਕਦੇ ਹਾਂ, ਪੁਲਿਸ ਵਾਲਿਆਂ ਨੂੰ ਤਾਂ ਸਮਝਾਉਣਾ ਵੀ ਸੌਖਾ ਕੰਮ ਨਹੀਂ ਹੈ, ਕਿਉਂਕਿ ਉਹਨਾਂ ਨੂੰ ਸਮਝਾਉਣ ਜਾਓਗੇ ਉਲਟਾ ਤੁਹਾਡੇ 'ਤੇ ਹੀ ਭਾਰੀ ਪੈ ਜਾਂਦੇ ਆ। ਔਰ ਆਪਾਂ ਉਹੋ ਜਿਹੀਆਂ ਫੈਮਲੀਆਂ ਨੂੰ ਬਿਲੋਂਗ ਕਰਦੇ ਹਾਂ ਕਿ ਆਪਾਂ ਇਹਨਾਂ ਚੱਕਰਾਂ 'ਚ ਪੈਂਦੇ ਨਹੀਂ। ਆ ਥਾਣੇ ਥੂਣੇ ਵਾਲੇ ਗੇੜੇ ਮਾਰਨੇ ਆਪਾਂ ਨੂੰ ਨਹੀਂ ਸਹੀ ਲੱਗਦੇ, ਪਰ ਫਿਰ ਇੱਕ ਇਨਸਾਨੀਅਤ ਦੇ ਨਾਂ 'ਤੇ ਇੱਕ ਉਹਦਾ ਹਾਲ ਚਾਲ ਪੁੱਛਣਾ ਮੈਨੂੰ ਜ਼ਰੂਰ ਸਹੀ ਲੱਗਿਆ, ਕਿ ਮੈਂ ਉਹਦਾ ਹਾਲ ਚਾਲ ਪੁੱਛਾਂ ਵੀ ਉਹਦੇ ਨਾਲ ਕਿਉਂ ਐਂ ਕੀਤਾ ਜਾਂ ਕੀ ਗੱਲ ਹੈ, ਵੀ ਉਹਨੂੰ ਕਿਉਂ ਇੱਦਾਂ ਭਜਾਉਂਦੇ ਆ। ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।